नमस्कार जी, सत श्री अकाल। बहुत स्वागत है तुहाडा सब दा। तुसी देख रहे हो सितारे की कहंदे ने। मैं तुहाडे नाल जस्सी मान गल करांगे जी। आपां प्रोग्राम दी शुरुआत करदे हां सब तों पहलां पंचांग तों, फिर दसांगे तुहाडियां राशियां ते नाल ही फिर प्रोग्राम दे अखीर विच होणगे टिप ऑफ द वीक। हमेशा ही दसदे रहिंदे हां छोटे छोटे टोटके जिदे नाल के आपां अपने वास्तु नूं सही कर सकदे हां ते घर विच सुख शांति ते समृद्धि रहे। इस दे लई तां यतन करने ही चाहिए हैं। तो हुण आपां करदे हां अज दे प्रोग्राम की शुरुआत। देखो जी, अज 14 जनवरी 2018 ते मकर संक्रांति का दिन है ते चंद्रमा अज रहणगे वृश्चिक राशि विच। वृश्चिक राशि विच चंद्रमा रहणगे, तिथि चलेगी कृष्ण पक्षी त्रियोशी ते चंद्रमा तकरीबन 1:15 ते चेंज हो जाएंगे, धनु राशि विच चले जाएंगे। ज्येष्ठा नक्षत्र चलेगा ते उस तो बाद मूल नक्षत्र। अज संगरांद का दिन है ते तकरीबन 1:45 ते 2:15 सूरज महाराज धनु राशि चों परिवर्तन करके चले जाएंगे मकर राशि विच। मकर राशि विच यानी कि मकर संक्रांति, सूरज का मकर राशि विच प्रवेश करना ही मकर संक्रांति ते माघ दे महीने की शुरुआत हो जाएगी। माघ का महीना बड़ा ही पवित्र महीना मनिया जाता है। दान पुन करन लई भी ते नाल ही नवे कमां दे शुरुआत लई भी। कोई भी शुभ काम करना होवे, धर्म कर्म दा होवे, भावें धार्मिक होवे, चाहे अपना ही कोई तुसी प्रोफेशन दे विच हो जां कोई कारोबार शुरू करना होवे, तां माघ दे महीने दी विशेष महत्ता मन्नी जांदी है। बहुत ही पवित्र महीना मन्या जांदा है जी माघ दा महीना। इस महीने विच कीता होया दान डायरैक्ट जां इनडायरैक्ट रूप विच तुहानू फायदा जरूर दे जांदा है। ते सूरज महाराज अपने पुत्र दे घर यानी शनि दे घर विच चले जाणगे ते इस दिन ते ही नाल दान करना कणक दा, गुड़ दा ते तिलां दा बहुत ही शुभ मन्या जाता है। उत्तर भारत विच एक ए भी महानता है कि इस दिन खिचड़ी खानी भी बड़ी शुभ मन्नी जाती है। वैसे तो एक कहावत है कि पो रिद्धि माँ खादी, यानी कि एक दिन पहला रख के अगले दिन खानी होर भी ज़्यादा वधिया शुभ फल दिंदी है। ते नाल ही तिल ते गुड़ खाने भी शुभ मन्ने जांदे हन। कहिंदे हन कि अगर इस महीने विच तिल जां गुड़ दा दान करना जां खिलाना दूसरे नूं तां इस नाल सब दी जुबान विच मिठास आ जांदी है। इह इक चंगा भी है, बहुत वधिया शुभ महीना है माघ दा जी। दान पुन करो, परमात्मा दा नाम लवो ते नाल सब नाल बड़े प्यार नाल रवो। अगर कोई प्रॉब्लम है, जिस तरह के कोई पैतृक संपत्ति का अगर कोई झगड़ा चल रहा है, कोई केस चल रहा है, तो इस दिन यानी सूरज केतु दे नाल विराजमान रहेंगे, सामने तो राहु की दृष्टि भी रहेगी। तो आम तौर पर जो पैतृक संपत्ति के झगड़े होंगे वो खून नाल ब्लड नाल रिलेटड ही होंगे। इसलिए इस दिन अगर तुसी गुड़ कणक दा दान कर दो जां उसनू जल प्रवाह कर देंदे हो तां सूरज बड़ा चंगा फल दे दिंदा है। दसवें बैठ के सूरज दसवां खाना कोर्ट कचहरी का भी है, इस तों तुसीं फायदा लै सकदे हो। एक उपा हमेशा करो, अगर कोई प्रॉब्लम इस तरह की है तुहानू तां तुसीं कणक गुड़ उसके लड्डू बना के जां तुसीं उसनू बच्चियां नू खिला सकदे हो जां जल प्रवाह कर सकदे हो। बांदर जो कि सूरज का ही प्रतीक मन्ने जांदे हन उन्हां नू भी खिला सकदे हो। ते एक तुसी रेड कलर दा कपड़ा लैके उस विच कणक गुड़ तांबे दा पैसा ते उसनू पा के अगर जल प्रवाह कर दे हो, तकरीबन 4 एतवार होणगे इस महीने विच, तां तुहानू पैतृक संपत्ति दा सुख भी मिलेगा, उलझेवें भी घट जाणगे ते नौकरी भी मिल जाएगी। तुसी ये जरूर करो। ते अगर कोई शरीरक प्रॉब्लम चल रही है, तुहानू लगता है कि शरीरक प्रॉब्लम है, ठीक नहीं हो रही, खास तौर पर हड्डियां जोड़ां दी अगर प्रॉब्लम है, ਤਾਂ ਤੁਸੀਂ ਜੌਂ ਅਤੇ ਗੁੜ, ਜੌਂ ਜੋ ਕਿ ਰਾਹੂ ਦੇ ਹਨ, ਗੁੜ ਸੂਰਜ ਦਾ ਹੈ, ਇਸ ਨੂੰ ਮਿਕਸ ਕਰਕੇ ਅਗਰ ਤੁਸੀਂ ਗਾਵਾਂ ਨੂੰ ਖਿਲਾਉਂਦੇ ਹੋ ਤਾਂ ਬੜਾ ਚੰਗਾ ਸ਼ੁਭ ਫਲ ਮਿਲੇਗਾ। ਮਾਘ ਦੇ ਮਹੀਨੇ ਵਿੱਚ ਇਹ ਦਾਨ ਜ਼ਰੂਰ ਕਰੋ। ਵੈਸੇ ਜ਼ਰੂਰਤਮੰਦ ਨੂੰ ਕੱਪੜਾ ਦਾਨ ਕਰਨਾ, ਉਸਨੂੰ ਜ਼ਰੂਰਤ ਦੀ ਚੀਜ਼ ਦੇਣਾ ਤਾਂ ਸਭ ਤੋਂ ਵਧੀਆ ਦਾਨ ਹੈ। ਅਤੇ ਹੁਣ ਆਪਾਂ ਕਰਦੇ ਹਾਂ ਜੀ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ। ਲੈਂਦੇ ਹਾਂ ਤੁਹਾਡੀਆਂ ਰਾਸ਼ੀਆਂ, ਕੀ ਕਹਿੰਦੇ ਨੇ ਤੁਹਾਡੇ ਸਿਤਾਰੇ ਅੱਜ ਤੁਹਾਡੀਆਂ ਰਾਸ਼ੀਆਂ ਵਿੱਚ ਬੈਠ ਕੇ। ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਹੋ, ਨੰਬਰ ਤੁਹਾਡੀ ਸਕਰੀਨ 'ਤੇ ਆ ਹੀ ਰਿਹਾ ਹੈ। ਪਹਿਲਾਂ ਦੇਖਦੇ ਹਾਂ ਜੀ ਆਪਾਂ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਤਕਰੀਬਨ ਮੰਗਲ ਅਤੇ ਚੰਦਰਮਾ ਅਤੇ ਸੂਰਜ ਦੇ ਹਿਸਾਬ ਨਾਲ ਕੰਮ ਕਾਰ ਵਿੱਚ ਮਨ ਤਾਂ
ਥੋੜ੍ਹਾ ਬਦਲਾਵ ਜਿਹਾ ਰਹੇਗਾ ਕਿ ਬਦਲਾਵ ਕਰ ਲੈਂਦੇ ਹਾਂ, ਚੇਂਜ ਕਰ ਲੈਂਦੇ ਹਾਂ। ਵੱਡੇ ਲੋਕ ਤਾਂ ਹਰ ਮੋਰਚੇ 'ਤੇ ਤੁਹਾਡੀ ਮਦਦ ਕਰਨਗੇ, ਯਾਨੀ ਕਿ ਸੀਨੀਅਰ ਅਫਸਰ ਜਾਂ ਕੋਈ ਰਾਜਨੀਤੀ ਵਾਲਾ ਪਰਸਨ ਤੁਹਾਡੀ ਮਦਦ ਕਰ ਸਕਦਾ ਹੈ। ਤੁਹਾਡੀ ਰਸਤੇ ਵਿੱਚ ਆਉਂਦੀਆਂ ਸਾਰੀਆਂ ਹੀ ਰੁਕਾਵਟਾਂ ਦੂਰ ਹੋ ਜਾਣਗੀਆਂ। ਹਰੀ ਮੂੰਗੀ ਤੁਸੀਂ ਭਿਉਂ ਕੇ ਪੰਛੀਆਂ ਨੂੰ ਪਾਓ ਅਤੇ ਫਿਰ ਦੇਖੋ ਮੰਗਲ ਵੀ ਵਧੀਆ ਹੋ ਜਾਏਗਾ ਅਤੇ ਪੰਛੀ ਜਦੋਂ ਹਰੀ ਮੂੰਗੀ ਖਾਣਗੇ ਤਾਂ ਬੁੱਧ ਵੀ ਤੁਹਾਨੂੰ ਚੰਗਾ ਫਲ ਦੇਵੇਗਾ। ਬਿਜ਼ਨਸ ਦੇ ਲਈ ਸਿਤਾਰੇ ਚੰਗੇ ਹੋ ਜਾਣਗੇ। ਬ੍ਰਿਖ ਰਾਸ਼ੀ ਲੈਂਦੇ ਹਾਂ ਜੀ। ਬ੍ਰਿਖ ਰਾਸ਼ੀ ਵਾਲਿਆਂ ਦੇ ਜਰਨਲ ਤੌਰ 'ਤੇ ਸਿਤਾਰੇ ਤਾਂ ਚੱਲ ਰਹੇ ਨੇ ਚੰਗੇ ਹੀ, ਪਰ ਮਨ ਵਿੱਚ ਅਸੰਤੁਸ਼ਟੀ ਰਹੇਗੀ ਉਹ ਸ਼ੁੱਕਰ ਦੀ ਸਥਿਤੀ ਦੀ ਵਜ੍ਹਾ ਨਾਲ, ਅਤੇ ਨਾਲ ਪਤੀ ਪਤਨੀ ਦਾ ਆਪਸੀ ਰੁੱਖ ਅਤੇ ਸੋਚ ਵੀ ਵਧੀਆ ਰਹੇਗੀ। ਸਿਤਾਰੇ ਚੰਗੇ ਨੇ, ਚੰਗਾ ਟਾਈਮ ਲੰਘੇਗਾ ਤੁਹਾਡਾ ਅਤੇ ਸੂਰਜ ਦੇ ਹਿਸਾਬ ਨਾਲ ਵੀ ਚੰਗੀ ਸਥਿਤੀ ਬਣੀ ਰਹੇਗੀ ਬ੍ਰਿਖ ਰਾਸ਼ੀ ਵਾਲਿਆਂ ਦੀ। ਮਿਥੁਨ ਰਾਸ਼ੀ ਲੈਂਦੇ ਹਾਂ ਜੀ। ਮਿਥੁਨ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਸੰਤਾਨ ਤਾਂ ਤੁਹਾਡਾ ਸਹਿਯੋਗ ਦੇਵੇਗੀ, ਯਾਨੀ ਔਲਾਦ ਵੱਲੋਂ ਬੜੀ ਰਿਲੈਕਸ ਮਹਿਸੂਸ ਕਰੋਗੇ ਤੁਸੀਂ, ਸਪੋਰਟਿਵ ਰਹੇਗੀ, ਜੋ ਵੀ ਤੁਸੀਂ ਕਹੋਗੇ ਤੁਹਾਡਾ ਕਹਿਣਾ ਵੀ ਮੰਗਣੇਗੀ, ਕੰਮ ਕਾਰ ਦੀ ਦਸ਼ਾ ਵੀ ਤੁਹਾਡੀ ਸੁਧਰ ਜਾਵੇਗੀ, ਯਾਨੀ ਕਿ ਅੱਗੇ ਨਾਲੋਂ ਬੈਟਰ ਰਿਜ਼ਲਟ ਮਿਲਣਗੇ ਤੁਹਾਨੂੰ। ਝਮੇਲਿਆਂ ਤੋਂ ਆਪਣਾ ਬਚਾਅ ਹੀ ਰੱਖੋ ਜੋ ਤੁਹਾਨੂੰ ਉਲਝਾ ਰਹੇ ਨੇ। ਧਨ ਲਾਭ ਅਤੇ ਟੂਰਿੰਗ ਲਈ ਸਮਾਂ ਬਹੁਤ ਹੀ ਵਧੀਆ ਚੱਲ ਰਿਹਾ ਮਿਥੁਨ ਰਾਸ਼ੀ ਵਾਲਿਆਂ ਦਾ। ਅਗਲੀ ਰਾਸ਼ੀ ਲੈਂਦੇ ਹਾਂ ਜੀ ਆਪਾਂ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਸਿਹਤ ਪ੍ਰਤੀ ਜ਼ਰੂਰ ਸੁਚੇਤ ਰਹਿਣਾ ਚਾਹੀਦਾ ਹੈ। ਰਾਹੂ ਲਗਨ ਵਿੱਚ ਹੈ, ਸਾਹਮਣੇ ਤੋਂ ਸੂਰਜ ਦੀ ਸਥਿਤੀ ਹੋ ਜਾਵੇਗੀ, ਪਰ ਯਤਨ ਅਤੇ ਮਿਹਨਤ ਕਰਨ ਦੇ ਨਾਲ ਹੀ ਤੁਹਾਨੂੰ ਚੰਗਾ ਫਲ ਮਿਲੇਗਾ। ਮਿਹਨਤ ਜ਼ਿਆਦਾ ਕਰਨੀ ਪਵੇਗੀ ਇਸ ਮਹੀਨੇ, ਨਾਲ ਹੀ ਮਾਣ ਯਸ਼ ਦੀ ਪ੍ਰਾਪਤੀ ਤਾਂ ਤੁਹਾਨੂੰ ਹੋ ਹੀ ਜਾਏਗੀ, ਸਫਲਤਾ ਮਿਲ ਜਾਏਗੀ। ਪਤਾਸ਼ੇ ਦਾ ਦਾਨ ਕਰੋ ਜੋ ਕਿ ਸ਼ੁੱਕਰ ਅਤੇ ਮੰਗਲ ਦੋਨਾਂ ਦਾ ਕਾਰਕ ਨੇ। ਅਗਲੀ ਰਾਸ਼ੀ ਲੈਂਦੇ ਹਾਂ ਜੀ ਆਪਾਂ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਸਰਕਾਰੀ ਅਤੇ ਗੈਰ ਸਰਕਾਰੀ ਕੰਮਾਂ ਵਿੱਚ ਸਫਲਤਾ ਮਿਲ ਜਾਏਗੀ ਸਿੰਘ ਰਾਸ਼ੀ ਵਾਲਿਆਂ ਨੂੰ। ਬੇਸ਼ੱਕ ਸਿੰਘ ਰਾਸ਼ੀ ਤੋਂ ਸੂਰਜ ਆਪਣੇ ਤੋਂ 6ਵੇਂ ਚੱਲ ਰਿਹਾ ਹੈ, ਪਰ ਰਾਜਨੀਤੀ ਮਦਦ ਵੀ ਮਿਲੇਗੀ ਅਤੇ ਅਫਸਰਾਂ ਦਾ ਰੁੱਖ ਵੀ ਵਧੀਆ ਰਹੇਗਾ ਤੁਹਾਡਾ, ਅਤੇ ਦੂਸਰੇ ਗੱਲ ਵੀ ਤੁਹਾਡੀ ਬਹੁਤ ਧਿਆਨ ਨਾਲ ਸੁਣਨਗੇ। ਕੰਨਿਆ ਰਾਸ਼ੀ ਲੈਂਦੇ ਹਾਂ ਜੀ। ਕੰਨਿਆ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਸੂਰਜ ਚੰਦਰਮਾ ਅਤੇ ਬੁੱਧ ਦੀ ਸਥਿਤੀ ਦੇ ਹਿਸਾਬ ਨਾਲ ਬੁੱਧ ਤੁਹਾਡਾ ਮਾਲਕ ਹੈ, ਸੂਰਜ ਵੀ ਚੰਗੀ ਸਥਿਤੀ ਵਿੱਚ ਹੈ ਆਪਣੀ ਰਾਸ਼ੀ ਤੋਂ, ਧਾਰਮਿਕ ਕੰਮਾਂ ਵਿੱਚ ਮਨ ਬਹੁਤ ਲੱਗੇਗਾ ਤੁਹਾਡਾ, ਅਤੇ ਜੋ ਸਕੀਮਾਂ ਅਤੇ ਪ੍ਰੋਗਰਾਮ ਤੁਸੀਂ ਬਣਾਏ ਹੋਏ ਨੇ, ਜੋ ਤੁਹਾਨੂੰ ਲੱਗਦਾ ਹੈ ਕਿ ਇਹ ਸਫਲ ਮਿਲ ਜਾਏਗੀ, ਉਹ ਸਫਲਤਾ ਤੁਹਾਨੂੰ ਜ਼ਰੂਰ ਮਿਲ ਜਾਏਗੀ, ਸਾਰੇ ਸਫਲ ਹੋਣਗੇ, ਪਰ ਤੁਸੀਂ ਕਿਸੇ ਦੀ ਜ਼ਿੰਮੇਵਾਰੀ ਵਿੱਚ ਨਾ ਫਸੋ। ਜੋ ਮਕਰ ਸੰਕ੍ਰਾਂਤੀ ਦੇ ਦਿਨ ਵਾਲੇ ਦਿਨ ਆਪਾਂ ਆਪਣੇ ਪਿਤਾ, ਖਾਸ ਤੌਰ 'ਤੇ ਸੂਰਜ ਪਿਤਾ ਦਾ ਕਾਰਕ ਹੈ, ਜਦੋਂ ਆਪਾਂ ਆਪਣੇ ਪਿਤਾ ਦਾ ਆਦਰ ਸਤਿਕਾਰ ਕਰਦੇ ਹਾਂ ਤਾਂ ਮੰਨ ਲਓ ਆਪਾਂ ਆਪਣੀ ਤਰੱਕੀ ਹੀ ਕਰ ਰਹੇ ਹਾਂ। ਆਪਣੇ ਪਿਤਾ ਨੂੰ ਕਦੇ ਵੀ ਅੱਖਾਂ ਨਾ ਦਿਖਾਓ, ਯਾਨੀ ਆਪਣਾ ਜ਼ੋਰ ਆਪਣੇ ਪਿਤਾ 'ਤੇ ਨਾ ਦਿਖਾਓ। ਬੇਸ਼ੱਕ ਸ਼ਨੀ ਦੇ ਘਰ ਵਿੱਚ ਸੂਰਜ ਹੈ, ਜਦੋਂ ਵੀ ਬੱਚੇ ਆਪਣੇ ਪਿਤਾ ਦੇ ਘਰ ਜਾਂਦੇ ਹਨ ਤਾਂ ਬੜਾ ਹੀ ਮਾਣ ਮਹਿਸੂਸ ਕਰਦੇ ਹਨ। ਇਸ ਮਹੀਨੇ ਸੂਰਜ ਜੋ ਪਿਤਾ ਹੈ ਸ਼ਨੀ ਦੇ ਘਰ ਜਾਵੇਗਾ, ਅਤੇ ਸ਼ਨੀ ਉਸਦਾ ਮਤਲਬ ਔਲਾਦ ਹੈ, ਔਲਾਦ ਦੇ ਘਰ ਜਦੋਂ ਪਿਤਾ ਜਾਂਦਾ ਹੈ ਤਾਂ ਥੋੜ੍ਹਾ ਨਿਭ ਜਾਂਦਾ ਹੈ, ਇਸ ਕਰਕੇ ਆਪਣੇ ਪਿਤਾ ਨੂੰ ਇਸ ਮਹੀਨੇ ਆਦਰ ਸਤਿਕਾਰ ਤੁਸੀਂ ਜ਼ਰੂਰ ਦੇਣਾ ਹੈ, ਉਹਨਾਂ ਦਾ ਕਹਿਣਾ ਵੀ ਮੰਨਣਾ ਹੈ, ਉਹਨਾਂ ਦੀ ਸਲਾਹ ਨਾਲ ਵੀ ਚੱਲਣਾ ਹੈ, ਤਾਂ ਕਿ ਸੂਰਜ ਤੁਹਾਡਾ ਸਹੀ ਰਹੇ। ਸੂਰਜ ਆਤਮਾ ਵੀ ਹੈ ਅਤੇ ਆਤਮਿਕ ਬਲ ਵੀ ਮਿਲ ਜਾਂਦਾ ਹੈ, ਨਾਲ ਹੀ ਦਾਨ ਪੁੰਨ ਦੀ ਜਿੱਦਾਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ, ਬੜੀ ਮਹੱਤਤਾ ਹੈ ਇਸ ਮਹੀਨੇ ਵਿੱਚ, ਦਾਨ ਪੁੰਨ ਜ਼ਰੂਰ ਕਰੋ। ਵੈਸੇ ਤਾਂ ਹਮੇਸ਼ਾ ਹੀ ਦਾਨ ਕਰਦੇ ਰਹਿਣਾ ਚਾਹੀਦਾ ਹੈ, ਇਸ ਦਾ ਸਾਨੂੰ ਫਲ ਜ਼ਰੂਰ ਮਿਲ ਜਾਂਦਾ ਹੈ, ਭਾਵੇਂ ਇੱਕਦਮ ਨਾ ਮਿਲੇ ਪਰ ਮਿਲ ਤਾਂ ਜਾਂਦਾ ਹੀ ਹੈ। ਹਾਂਜੀ, ਕਾਲਰ ਜੁੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹੈਲੋ, ਹਾਂਜੀ, ਲੱਗਦਾ ਕੁਛ ਪ੍ਰੋਬਲਮ ਆ ਗਈ ਹੈ, ਲਾਈਨ ਕੱਟ ਰਹੀ ਹੈ, ਅਤੇ ਇਸ ਕਰਕੇ ਹਾਂਜੀ ਜਦੋਂ ਮਕਰ ਸੰਕ੍ਰਾਂਤੀ ਅਤੇ ਸੰਗਰਾਂਦ ਹੁੰਦੀ ਹੈ, ਯਾਨੀ ਕਿ ਸੰਗਰਾਂਦ ਦਾ ਦਿਨ ਉਦੋਂ ਹੀ ਮੰਨਿਆ ਜਾਂਦਾ ਜਦੋਂ ਸੂਰਜ ਆਪਣੀ ਰਾਸ਼ੀ ਪਰਿਵਰਤਨ ਕਰ ਜਾਂਦਾ ਹੈ। ਆਪਾਂ ਗੱਲ ਕਰ ਰਹੇ ਸੀ ਜੀ ਪਿਤਾ ਬਾਰੇ, ਚੰਦਰਮਾ ਮਾਂ ਦਾ ਕਾਰਕ ਹੈ ਅਤੇ ਸੂਰਜ ਪਿਤਾ ਦਾ ਕਾਰਕ ਹੈ। ਅਗਰ ਨੌਕਰੀ ਨਹੀਂ ਮਿਲ ਰਹੀ, ਨੌਕਰੀ ਜੋ ਕਿ ਸਰਕਾਰ ਦਾ ਹੀ ਕਾਰਕ ਮੰਨੀ ਜਾਂਦੀ ਹੈ, ਅਤੇ ਸੂਰਜ ਅਤੇ ਬ੍ਰਹਿਸਪਤ ਦਾ ਇਸ ਵਿੱਚ ਬਹੁਤ ਜ਼ਿਆਦਾ ਰੋਲ ਹੈ। ਵੈਸੇ ਤਾਂ ਹਰ ਗ੍ਰਹਿ ਹਰ ਰਿਸ਼ਤੇ ਨਾਲ ਅਤੇ ਹਰ ਕੰਮ ਕਾਰ ਨਾਲ ਜੁੜਿਆ ਹੋਇਆ ਵੈ। ਅਗਰ ਲੱਗਦਾ ਹੈ ਕਿ ਤੁਹਾਨੂੰ ਤੁਹਾਡਾ ਸੂਰਜ ਖਰਾਬ ਹੈ ਤਾਂ ਤੁਹਾਨੂੰ ਦਾਨ ਕਰਨਾ ਚਾਹੀਦੀਆਂ ਨੇ ਸੂਰਜ ਦੀਆਂ ਚੀਜ਼ਾਂ,
ਤਾਂਬੇ ਦਾ ਪੈਸਾ ਵੀ ਜਲ ਪ੍ਰਵਾਹ ਕਰ ਸਕਦੇ ਹੋ। ਨਹੀਂ ਤਾਂ ਅਗਰ ਆਪਾਂ ਆਪਣੇ ਗ੍ਰਹਿਆਂ ਨੂੰ ਪਾਵਰ ਦਿੰਦੇ ਹਾਂ, ਸੂਰਜ ਵਧੀਆ ਹੈ ਤਾਂ ਉਸ ਨਾਲ ਰਿਲੇਟਡ ਚੀਜ਼ਾਂ ਤੁਸੀਂ ਆਪਣੇ ਕੋਲ ਰੱਖੋ, ਉਸ ਦੇ ਨਾਲ ਸੂਰਜ ਦੀ ਪਾਵਰ ਹੋਰ ਵੱਧ ਜਾਵੇਗੀ। ਜਿਸ ਤਰ੍ਹਾਂ ਮੰਨ ਲਓ ਕਿ ਤੁਸੀਂ ਗੌਰਮੈਂਟ ਸਰਵਿਸ ਕਰਦੇ ਹੋ, ਸਰਕਾਰੀ ਨੌਕਰੀ ਮਿਲੀ ਹੈ ਤਾਂ ਸੂਰਜ ਚੰਗੀ ਸਥਿਤੀ ਵਿੱਚ ਹੀ ਹੋਵੇਗਾ। ਉਸ ਨੂੰ ਹੋਰ ਵਧੀਆ ਕਰਨ ਲਈ ਤੁਸੀਂ ਤਾਂਬੇ ਦਾ ਪੈਸਾ ਆਪਣੇ ਕੋਲ ਰੱਖ ਸਕਦੇ ਹੋ। ਹਾਂਜੀ, ਕਾਲਰ ਜੁੜੇ ਨੇ ਜੀ, ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਹਾਂਜੀ ਹਾਂਜੀ, ਡੇਟ ਆਫ ਬਰਥ ਟਾਈਮ ਦੱਸ ਦਿਓ ਜੀ। 22 ਜੁਲਾਈ 1973। ਹਾਂਜੀ, ਸਤਿ ਸ਼੍ਰੀ ਅਕਾਲ ਜੀ। 28 ਜੁਲਾਈ 22 ਜੁਲਾਈ 22 ਜੁਲਾਈ 1973 22 ਜੁਲਾਈ ਓਕੇ, ਸ਼ਾਮ ਨੂੰ 5 ਵਜੇ। ਹਾਂਜੀ, ਸੁਣੋ ਜੀ, ਆਪਣੇ ਸਿਤਾਰਿਆਂ ਬਾਰੇ। ਤਕਰੀਬਨ ਪੈਸੇ ਦਾ ਨੁਕਸਾਨ ਹੋਣਾ ਜਾਂ ਪੈਸਾ ਫਸ ਜਾਣਾ ਇਸ ਤਰ੍ਹਾਂ ਹਮੇਸ਼ਾ ਹੀ ਤੁਹਾਡੇ ਨਾਲ ਹੁੰਦਾ ਹੀ ਰਿਹਾ ਹੋਵੇਗਾ। ਕਿਸੇ ਨੂੰ ਦਿੱਤੇ ਹੋਏ ਪੈਸੇ ਨਹੀਂ ਮੁੜਦੇ, ਗੱਲਾਂ ਤੁਹਾਡੀਆਂ ਸਹੀ ਹੋ ਹੀ ਜਾਂਦੀਆਂ ਨੇ। ਬ੍ਰਹਿਸਪਤੀ ਬੜੀ ਚੰਗੀ ਸਥਿਤੀ ਵਿੱਚ ਏ, ਸਿਰਫ ਸ਼ਨੀ ਕੇਤੂ ਦੀ ਯੁਤੀ ਹੋਣ ਕਰਕੇ ਘਰ ਵਿੱਚ ਕਿਸੇ ਨੂੰ ਹੱਡੀਆਂ ਜੋੜਾਂ ਦੀ ਪ੍ਰੋਬਲਮ ਹੋਣਾ, ਮੰਗਲ ਚੰਦਰ ਵੀ ਮਾਮਾ ਨੂੰ ਪ੍ਰੋਬਲਮ ਰਹਿਣਾ ਜਾਂ ਕਾਲਾਪਨ ਤੇਜ਼ੀ ਦੀ ਵਜ੍ਹਾ ਨਾਲ ਕਈ ਵਾਰ ਜ਼ਿੰਦਗੀ ਵਿੱਚ ਇੱਦਾਂ ਦੇ ਡਿਸੀਜਨ ਲਏ ਜਾਂਦੇ ਆ ਜਿਸ ਨਾਲ ਸਾਨੂੰ ਅੱਗੇ ਜਾ ਕੇ ਪ੍ਰੋਬਲਮ ਆਉਂਦੀ ਹੈ। ਸੂਰਜ ਬੁੱਧ ਬੜੀ ਵਧੀਆ ਸਥਿਤੀ ਵਿੱਚ ਨੇ, 1-2 ਗ੍ਰਹਿ ਖਰਾਬ ਨੇ, ਉਹਨਾਂ ਨੂੰ ਤੁਸੀਂ ਸਹੀ ਕਰ ਲਓ, ਬਹੁਤ ਚੰਗੇ ਗ੍ਰਹਿ ਹੋ ਜਾਣਗੇ ਤੁਹਾਡੇ। ਕੀ ਕਰਨਾ ਜੀ, ਇੱਕ ਜੋਤਾਂ ਦਾ ਪੈਕਟ ਲੈ ਕੇ ਜੋ ਰੂਹ ਦੀਆਂ ਬਣੀਆਂ ਹੋਈਆਂ ਬੱਤੀਆਂ ਹੁੰਦੀਆਂ ਨੇ ਉਸ ਨੂੰ ਤੁਸੀਂ ਧਾਰਮਿਕ ਸਥਾਨ 'ਤੇ ਦਿਓ ਸ਼ੁੱਕਰਵਾਰ ਨੂੰ, ਅਤੇ ਨਾਲ ਹੀ ਤੁਸੀਂ 800 ਗ੍ਰਾਮ ਮਾਹਾਂ ਦੀ ਦਾਲ ਦਾਨ ਕਰ ਦੇਵੋ ਧਾਰਮਿਕ ਸਥਾਨ 'ਤੇ ਸ਼ਨੀਵਾਰ ਵਾਲੇ ਦਿਨ। ਅਤੇ ਮੰਗਲ ਚੰਦਰ ਨੂੰ ਸਹੀ ਕਰਨ ਲਈ ਹਰ ਰੋਜ਼ ਆਪਣੀ ਜੀਭ 'ਤੇ ਸ਼ਹਿਦ ਲਗਾਓ ਅਤੇ ਫਿਰ ਦੇਖੋ, ਅਗਰ ਸਿਤਾਰੇ ਥੋੜ੍ਹਾ ਤੁਹਾਨੂੰ ਦਸ਼ਾ ਦੇ ਹਿਸਾਬ ਨਾਲ ਖਰਾਬ ਇਫੈਕਟ ਕਰ ਲੈਣ ਤਾਂ ਉਹ ਵੀ ਸਹੀ ਹੋ ਜਾਣਗੇ। ਅਗਲੇ ਕਾਲਰ ਜੁੜੇ ਨੇ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਅਮਨ ਜੀ, ਡੇਟ ਆਫ ਬਰਥ ਦੱਸੋ। ਅਮਨਦੀਪ ਜੀ, 2 ਜੁਲਾਈ 1900। ਹਾਂਜੀ, ਟਾਈਮ 2 ਜੁਲਾਈ 1998। ਕਿੰਨੇ ਵਜੇ? ਓਕੇ, ਟਾਈਮ ਪਤਾ ਨਹੀਂ ਹੈ, ਠੀਕ ਹੈ, ਮੈਂ ਤੁਹਾਨੂੰ ਰਾਸ਼ੀ ਦੇ ਹਿਸਾਬ ਨਾਲ ਦੱਸਦੀ ਹਾਂ ਜੀ। ਓਕੇ ਜੀ, ਤੁਹਾਡੀ ਰਾਸ਼ੀ ਦਾ ਮਾਲਕ ਡੇਟ ਆਫ ਬਰਥ ਦੇ ਹਿਸਾਬ ਨਾਲ ਕੰਨਿਆ ਰਾਸ਼ੀ ਬਣਦੀ ਹੈ। ਚੰਦਰਮਾ 6 ਨੰਬਰ ਵਿੱਚ ਬਿਰਾਜਮਾਨ ਹੈ ਅਤੇ ਤੁਹਾਡੀ ਜੋ ਸਟੱਡੀ ਹੈ ਵਿੱਚ ਰੁਕਾਵਟ ਕੋਈ ਨਾ ਕੋਈ ਪੈ ਜਾਂਦੀ ਹੈ ਜਾਂ ਮਨ ਨਹੀਂ ਲੱਗਦਾ ਤਾਂ ਤੁਸੀਂ 2-3 ਉਪਾਅ ਕਰ ਲਓ, ਕਿਉਂਕਿ ਕੰਨਿਆ ਰਾਸ਼ੀ 6 ਨੰਬਰ ਦੀ ਰਾਸ਼ੀ ਹੈ ਅਤੇ ਮਨ ਨੂੰ ਡਾਵਾਂਡੋਲ ਸਥਿਤੀ ਵਿੱਚ ਡਿਸੀਜਨ ਲੈਣ ਵਿੱਚ ਥੋੜ੍ਹੀ ਪ੍ਰੋਬਲਮ ਤੁਹਾਨੂੰ ਹੋ ਜਾਂਦੀ ਹੈ ਅਤੇ ਐਵੇਂ ਹੀ ਮਨ ਘਬਰਾ ਜਾਂਦਾ ਹੈ, ਲੱਗਦਾ ਹੈ ਕਿ ਇਹ ਸਾਡੇ ਕੋਲ ਨਹੀਂ ਹੋਣਾ ਜਾਂ ਨਹੀਂ ਕਰ ਹੋਣਾ। ਇਸ ਨੂੰ ਤੁਸੀਂ ਸਹੀ ਕਰਨ ਲਈ ਇੱਕ ਤਾਂ ਆਪਣੀ ਪੋਜ਼ਿਟਿਵ ਸੋਚ ਰੱਖਣੀ ਹੈ, ਦੁੱਧ ਮਲ ਕੇ ਨਾ ਨਹਾਉਣਾ ਜ਼ਰੂਰੀ ਹੈ ਅਤੇ ਪੀਲੇ ਰੰਗ ਦਾ ਜਾਂ ਲਾਲ ਰੰਗ ਦਾ ਰੁਮਾਲ ਆਪਣੇ ਕੋਲ ਰੱਖੋ, ਇਸ ਦੇ ਨਾਲ ਪੋਜ਼ਿਟਿਵਿਟੀ ਆ ਜਾਵੇਗੀ। ਇੱਕ ਨਾਰੀਅਲ ਲੈ ਕੇ ਕਦੇ ਕਦੇ ਜਲ ਪ੍ਰਵਾਹ ਕਰ ਦਿਓ ਸ਼ਨੀਵਾਰ ਵਾਲੇ ਦਿਨ, ਅਤੇ ਨਾਲ ਹੀ ਤੁਸੀਂ ਕੀ ਕਰਨਾ ਜੀ, ਇੱਕ ਰੋਟੀ ਉੱਤੇ ਹਲਕਾ ਜਿਹਾ ਮਿੱਠਾ ਲਗਾ ਕੇ ਪਾਓ ਤੁਸੀਂ ਹਰ ਰੋਜ਼ ਕੁੱਤੇ ਨੂੰ। ਕੇਤੂ, ਮੰਗਲ ਅਤੇ ਰਾਹੂ ਸਾਰੇ ਹੀ ਸਹੀ ਹੋ ਕੇ ਤੁਹਾਨੂੰ ਚੰਗਾ ਫਲ ਦੇ ਦੇਣਗੇ। ਇਸ ਤਰ੍ਹਾਂ ਗ੍ਰਹਿਆਂ ਨੂੰ ਆਪਾਂ ਸੈੱਟ ਕਰ ਸਕਦੇ ਹਾਂ, ਜੋ ਸਾਡੇ ਦੁਸ਼ਮਣ ਗ੍ਰਹਿ ਨੇ ਉਹਨਾਂ ਦਾ ਦਾਨ ਪੁੰਨ ਕਰਕੇ ਅਤੇ ਜੋ ਸਾਡੇ ਮਿੱਤਰ ਗ੍ਰਹਿ ਨੇ ਉਹਨਾਂ ਨੂੰ ਅਸੀਂ ਪਾਵਰ ਵਧਾ ਸਕਦੇ ਹਾਂ ਉਹਨਾਂ ਦੀਆਂ ਚੀਜ਼ਾਂ ਆਪਣੇ ਕੋਲ ਰੱਖ ਕੇ। ਹੁੰਦੀ ਤਾਂ ਸਾਰੀ ਸੈਟਿੰਗ ਦੀ ਹੀ ਗੱਲ ਹੈ, ਵੈਸੇ ਤਾਂ ਜੋ ਸਿਤਾਰੇ ਨੇ ਆਪਣੇ ਦੁਸ਼ਮਣ ਹੈ ਨਹੀਂ, ਤਕਰੀਬਨ ਆਪਣੇ ਆਪਣੇ ਘਰ ਵਿੱਚ ਬਹਿ ਕੇ ਹਰ ਗ੍ਰਹਿ ਚੰਗਾ ਕੰਮ ਹੀ ਕਰਦਾ ਹੈ। ਅਗਲੇ ਕਾਲਰ ਜੁੜੇ ਨੇ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਮਨਜੀਤ ਜੀ, ਡੇਟ ਆਫ ਬਰਥ ਟਾਈਮ ਦੱਸੋ। 20/8/1984 ਹਾਂਜੀ, ਟਾਈਮ 3:50 ਸਵੇਰ ਦਾ, ਜਲੰਧਰ। ਹਾਂਜੀ, ਸਵੇਰੇ 3:50 ਹਾਂਜੀ, ਜਲੰਧਰ। ਬੇਟੀ ਨਾ ਸ਼ਾਦੀ ਨਹੀਂ ਹੋ ਰਹੀ ਤੇ ਸ਼ਾਦੀ ਲਈ ਮੰਨਦੀ ਵੀ ਨਹੀਂ ਹੈਗੀ, ਉਪਾਅ ਦੱਸੋ ਕੁਛ, ਸ਼ਾਦੀ ਹੈ ਨਹੀਂ ਹੈ ਇਹਦੇ ਕੈਰੀਅਰ ਵਿੱਚ। ਓਕੇ ਜੀ, ਓਕੇ ਜੀ, ਤੁਹਾਡੀ ਇਹ ਬੇਟੀ ਦਾ ਡੇਟ ਆਫ ਬਰਥ ਹੈ 1984 20 ਅਗਸਤ। ਸੁਣੋ ਇਸ ਬਾਰੇ, ਦੇਖੋ ਸਕਸੈਸ ਲਈ ਕਲਪਨਾ ਜਾਂ ਮਾਨਸਿਕ ਤੌਰ 'ਤੇ ਟੈਨਸ਼ਨ ਪਰੇਸ਼ਾਨੀ, ਚੰਦਰਮਾ ਰਾਹੂ ਦੀ ਯੁਤੀ ਹੈ ਇਸ ਦੇ ਟੇਵੇ ਵਿੱਚ, ਇਸ ਦੀ ਮੰਮੀ ਦੇ ਔਰ ਇਸ ਦੀ ਦਾਦੀ ਨੂੰ ਵੀ ਪ੍ਰੋਬਲਮ ਬਹੁਤ ਰਹੀਆਂ ਹੋਣਗੀਆਂ, ਬੈਕ ਪੇਨ, ਸਿਰ 'ਚ ਦਰਦ, ਇੱਦਾਂ ਦੀਆਂ ਪ੍ਰੋਬਲਮਾਂ। ਚੰਦਰਮਾ ਖਰਾਬ ਹੈ, ਇਸ ਨੂੰ ਤੁਸੀਂ ਸਹੀ ਕਰਨਾ ਹੈ ਅਤੇ ਨੈਗੇਟਿਵ ਸੋਚ ਹੈ ਥੋੜ੍ਹੀ ਜਿਹੀ, ਸ਼ਾਦੀ ਤਾਂ ਜ਼ਰੂਰ ਹੋ ਜਾਵੇਗੀ। ਵੈਸੇ ਬ੍ਰਹਿਸਪਤੀ ਇਸ ਦੇ ਅੱਜ ਕੱਲ੍ਹ ਗੋਚਰ ਵਿੱਚ 4th ਚੱਲ ਰਿਹਾ ਹੈ, ਔਫਰ ਵੀ ਆ ਜਾਣਗੀਆਂ ਅਤੇ ਮਨ ਵੀ ਚਾਹੇਗੀ, ਥੋੜ੍ਹੇ ਜਿਹੇ ਤੁਸੀਂ ਇਸ ਕੋਲੋਂ ਉਪਾਅ ਕਰਵਾ ਦੇਵੋ।
7 ਰੋਟੀਆਂ ਸਬਜ਼ੀ ਤੇ ਅਚਾਰ ਤਕਰੀਬਨ 7 ਦਿਨ ਲਗਾਤਾਰ ਜਾਂ 7 ਬੁੱਧਵਾਰ ਕਿਸੇ ਗਰੀਬ ਨੂੰ ਮਜ਼ਦੂਰ ਨੂੰ ਖਾਣ ਨੂੰ ਦਿਓ ਜੋ ਖਾ ਹੀ ਲਵੇ ਯਾਨੀ ਅੱਗੇ ਜਾ ਕੇ ਕਿਸੇ ਨੂੰ ਨਾ ਦੇਵੇ ਅਤੇ ਨਾਲ ਤੁਸੀਂ ਇਸ ਨੂੰ ਬ੍ਰਹਿਸਪਤੀ ਜੋ ਡੌਣ ਹੈ ਇਸਦਾ ਇੱਕ ਕ੍ਰਿਸ਼ਨ ਭਗਵਾਨ ਦੀ ਫੋਟੋ ਇਸਦੇ ਰੂਮ ਵਿੱਚ ਲਗਾ ਦੇਵੋ ਅਤੇ ਖੋਆ ਲੈਣਾ ਜੀ 1 ਕਿਲੋ 100 ਗ੍ਰਾਮ ਉਸ ਦੀਆਂ 121 ਗੋਲੀਆਂ ਬਣਾ ਕੇ ਇਸ ਕੋਲੋਂ ਜਲ ਪ੍ਰਵਾਹ ਕਰਵਾ ਦੇਵੋ ਅਤੇ ਨਾਲ ਹੀ ਤੁਸੀਂ ਰਾਹੂ ਲਈ ਮੂਲੀਆਂ ਦਾ ਦਾਨ ਕਰੋ। ਸ਼ਾਦੀ ਵੀ ਹੋ ਜਾਏਗੀ, ਗ੍ਰਹਿ ਚੰਗੇ ਚੱਲ ਰਹੇ ਨੇ ਅਤੇ ਮਨ ਵੀ ਜਾਏਗੀ, ਮਾਨਸਿਕ ਸਥਿਤੀ ਵੀ ਇਸਦੀ ਬਿਲਕੁਲ ਸਹੀ ਹੋ ਜਾਵੇਗੀ। ਨਾਲ ਹੀ ਮਕਰ ਸੰਕ੍ਰਾਂਤੀ ਬਾਰੇ ਸਭ ਤੋਂ ਹੁਣ ਰਹਿ ਗਈਆਂ ਨੇ ਜੀ ਤੁਲਾ ਰਾਸ਼ੀ ਤੋਂ ਲੈ ਕੇ ਮੀਨ ਰਾਸ਼ੀ ਦੀ ਗੱਲ ਕਰਦੇ ਹਾਂ। ਤੁਲਾ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਸਰਕਾਰੀ ਪਰੇਸ਼ਾਨੀ ਕੋਈ ਖੜੀ ਹੋ ਸਕਦੀ ਹੈ ਕਿਉਂਕਿ ਤੁਲਾ ਰਾਸ਼ੀ ਦਾ ਮਾਲਕ ਸ਼ੁੱਕਰ ਹੈ ਅਤੇ ਸੂਰਜ ਅੱਜ ਕੱਲ੍ਹ ਇਸ ਸ਼ਨੀ ਦੀ ਰਾਸ਼ੀ ਵਿੱਚ ਚੱਲ ਰਹੇ ਨੇ। ਸ਼ਨੀ ਅਤੇ ਸ਼ੁੱਕਰ ਮਿੱਤਰ ਹੋਣ ਕਰਕੇ ਤੁਸੀਂ ਸਰਕਾਰੀ ਪਰੇਸ਼ਾਨੀ ਤੋਂ ਬਚ ਕੇ ਰਹਿਣਾ ਹੈ। ਇਸ ਮਹੀਨੇ ਬਹੁਤ ਧਿਆਨ ਰੱਖੋ, ਜ਼ਮੀਨੀ ਵਿਵਾਦ ਵਿੱਚ ਵੀ ਨਾ ਪਵੋ ਤੁਸੀਂ, ਤਕਰੀਬਨ ਧਿਆਨ ਰੱਖੋ ਕਿ ਪੇਪਰ ਵਰਕ ਵੀ ਬਹੁਤ ਧਿਆਨ ਨਾਲ ਕਰੋ, ਐਵੇਂ ਹੀ ਕੋਈ ਉਲਝੇਵਾਂ ਖੜਾ ਹੋ ਜਾਏਗਾ। ਤੁਹਾਨੂੰ ਗੁੜ ਚਨਾ ਕੰਜਕਾਂ ਨੂੰ ਜ਼ਰੂਰ ਖਿਲਾ ਦੇਵੋ। ਵ੍ਰਿਸ਼ਚਿਕ ਰਾਸ਼ੀ ਲੈਂਦੇ ਹਾਂ ਜੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਲੈਣ ਦੇਣ ਫਾਈਨਾਂਸ ਦਾ ਕੰਮ ਕਰਨ ਵਾਲਿਆਂ ਦਾ ਤਾਂ ਦਿਨ ਬਹੁਤ ਚੰਗਾ ਲੰਘੇਗਾ ਕਿਉਂਕਿ ਸੂਰਜ ਦੀ ਸਥਿਤੀ ਸਹੀ ਹੈ, ਪਰਮਾਤਮਾ ਵਿੱਚ ਵਿਸ਼ਵਾਸ ਅਤੇ ਧਰਮ ਕਰਮ ਦੇ ਕੰਮਾਂ ਵਿੱਚ ਰੁਚੀ ਰਹੇਗੀ ਜੋ ਕਿ ਵਧੀਆ ਹੀ ਹੈ। ਗੁੜ ਗੱਚਕ ਬੱਚਿਆਂ ਵਿੱਚ ਵੰਡਣੀ ਤੁਹਾਡੇ ਲਈ ਬਹੁਤ ਸ਼ੁਭ ਫਲ ਰਹੇਗੀ ਕਿਉਂਕਿ ਮੰਗਲ ਮਿੱਠੇ ਦਾ ਮਾਲਕ ਹੈ ਅਤੇ ਮਿੱਠਾ ਵੰਡਣ ਨਾਲ ਮੰਗਲ ਚੰਗਾ ਫਲ ਦੇ ਦੇਵੇਗਾ। ਧਨੂ ਰਾਸ਼ੀ ਲੈਂਦੇ ਹਾਂ ਜੀ। ਧਨੂ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਸਿਹਤ ਲਈ ਠੀਕ ਨਹੀਂ ਹਨ, ਜੋ ਸਿਤਾਰੇ ਸਿਹਤ ਲਈ ਠੀਕ ਨਹੀਂ, ਇਸ ਕਰਕੇ ਖਾਣ ਪੀਣ ਦਾ ਬਹੁਤ ਧਿਆਨ ਰੱਖਣਾ ਤੁਸੀਂ। ਦੂਸਰੇ ਦੀ ਪਰੇਸ਼ਾਨੀਆਂ ਸੁਣ ਸੁਣ ਕੇ ਮਨ ਥੋੜ੍ਹਾ ਬੇਚੈਨ ਜਿਹਾ ਰਹੇਗਾ, ਇਹ ਚੰਦਰਮਾ ਦੀ ਸਥਿਤੀ ਕਰਕੇ ਹੈ ਜੋ ਕਿ ਬਾਅਦ ਵਿੱਚ ਠੀਕ ਵੀ ਹੋ ਜਾਵੇਗਾ। ਲੱਡੂ ਧਾਰਮਿਕ ਸਥਾਨ 'ਤੇ ਚੜ੍ਹਾ ਦੇਵੋ ਜਿਸ ਦੇ ਨਾਲ ਮੰਗਲ ਚੰਦਰ ਦੋਨੋਂ ਹੀ ਚੰਗਾ ਫਲ ਦੇ ਦੇਣਗੇ ਤੁਹਾਨੂੰ। ਮਕਰ ਰਾਸ਼ੀ ਲੈਂਦੇ ਹਾਂ ਜੀ। ਮਕਰ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਤਕਰੀਬਨ ਧਨ ਲਈ ਤਾਂ ਚੰਗਾ ਟਾਈਮ ਹੈ। ਮਕਰ ਰਾਸ਼ੀ ਵਾਲਿਆਂ ਦੇ ਲਗਨ ਵਿੱਚ ਹੀ ਆ ਗਿਆ ਹੈ ਸੂਰਜ ਦੇ ਸਾਹਮਣੇ ਤੋਂ ਰਾਹੂ ਦੀ ਦ੍ਰਿਸ਼ਟੀ ਹੋਣ ਕਰਕੇ ਯਤਨ ਕਰਨ 'ਤੇ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਇੱਜ਼ਤ ਮਾਣ ਵਿੱਚ ਵੀ ਵਾਧਾ ਹੋ ਜਾਵੇਗਾ ਤੁਹਾਡਾ। ਤਿਲਾਂ ਦਾ ਦਾਨ ਜ਼ਰੂਰ ਕਰੋ ਤੁਸੀਂ ਅੱਜ ਧਾਰਮਿਕ ਸਥਾਨ 'ਤੇ ਜਾਂ ਵੈਸੇ ਹੀ ਕਿਸੇ ਨੂੰ ਖਾਣ ਨੂੰ ਤਿਲ ਜ਼ਰੂਰ ਦੇਵੋ। ਕੁੰਭ ਰਾਸ਼ੀ ਲੈਂਦੇ ਹਾਂ ਜੀ। ਕੁੰਭ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਗ੍ਰਹਿ ਨਕਸ਼ਤਰਾਂ ਦੇ ਹਿਸਾਬ ਦੇ ਨਾਲ ਸਰਕਾਰੀ ਕੰਮਾਂ ਵਿੱਚ ਤੁਹਾਡੀ ਪੇਚੀਦਗੀ ਵੱਧ ਸਕਦੀ ਹੈ। ਸੂਰਜ ਤੁਹਾਡੀ ਰਾਸ਼ੀ ਤੋਂ 12ਵੇਂ ਹੋ ਗਿਆ ਹੈ, ਵਾਹਨ ਵੀ ਬਹੁਤ ਧਿਆਨ ਨਾਲ ਚਲਾਉਣਾ ਹੈ, ਪਰ ਤੁਹਾਨੂੰ ਕੋਈ ਨਾ ਕੋਈ ਕਿਸੇ ਨਾ ਕਿਸੇ ਪ੍ਰਕਾਰ ਦੀ ਮਦਦ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਪਰਮਾਤਮਾ ਵੱਲੋਂ ਵੀ ਜਾਂ ਕਿਸੇ ਦੋਸਤ ਮਿੱਤਰ ਵੱਲੋਂ ਵੀ ਮਿਲ ਜ਼ਰੂਰ ਜਾਵੇਗੀ, ਹੱਲ ਹੋ ਜਾਵੇਗਾ। ਸ਼ੁਹਾਰਿਆਂ ਦਾ ਦਾਨ ਕਰਨਾ ਤੁਹਾਡੇ ਲਈ ਅੱਜ ਦੇ ਦਿਨ ਸ਼ੁਭ ਫਲ ਦੇਵੇਗਾ। ਮੀਨ ਰਾਸ਼ੀ ਦੀ ਗੱਲ ਕਰਦੇ ਹਾਂ ਜੀ ਆਪਾਂ। ਮੀਨ ਰਾਸ਼ੀ ਵਾਲਿਆਂ ਦੇ ਸਿਤਾਰੇ ਨਕਸ਼ੱਤਰ ਅਤੇ ਗ੍ਰਹਿਆਂ ਦੇ ਹਿਸਾਬ ਨਾਲ ਤਕਰੀਬਨ ਮਨ ਵਿੱਚ ਖੁਸ਼ੀ ਭਰੀ ਰਹੇਗੀ, ਚੰਗਾ ਟਾਈਮ ਚੱਲ ਰਿਹਾ। ਮੀਨ ਰਾਸ਼ੀ ਵਾਲਿਆਂ ਨਾਲ ਸੂਰਜ ਦੀ ਸਥਿਤੀ ਦੇ ਨਾਲ ਨਕਸ਼ੱਤਰ ਵੀ ਚੰਗਾ ਹੀ ਚੱਲ ਰਿਹਾ ਹੈ। ਤੁਹਾਡਾ ਕੰਮਾਂ ਵਿੱਚ ਵਾਧਾ ਹੋਵੇਗਾ, ਵੀਜ਼ਾ ਲੱਗ ਸਕਦਾ ਹੈ, ਵਿਦੇਸ਼ ਜਾ ਸਕਦੇ ਹੋ ਘੁੰਮਣ ਲਈ, ਇਸ ਕਰਕੇ ਮਨ ਵਿੱਚ ਖੁਸ਼ੀ ਜਿਹੀ ਭਰੀ ਰਹੇਗੀ। ਪਿਤਾ ਦੀ ਸਲਾਹ ਨਾਲ ਤੁਸੀਂ ਜ਼ਰੂਰ ਚੱਲਣਾ ਹੈ, ਲਾਲ ਕੱਪੜਾ ਦਾਨ ਕਰਨਾ ਹੈ ਭੈਣ ਜਾਂ ਭੂਆ ਨੂੰ, ਅਤੇ ਫਿਰ ਦੇਖੋ ਮੰਗਲ ਬ੍ਰਹਿਸਪਤ ਅਤੇ ਚੰਦਰਮਾ ਤਿੰਨੋਂ ਹੀ ਸਹੀ ਫਲ ਦੇਣਗੇ। ਇੱਕ ਕਾਲਰ ਜੁੜੇ ਨੇ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਹੈਲੋ। ਹਾਂਜੀ, ਡੇਟ ਆਫ ਬਰਥ ਟਾਈਮ ਦੱਸ ਦਿਓ। 1-10-1900 ਆਨੰਦ ਭਾਰਦਵਾਜ ਜੀ। ਹਾਂਜੀ, ਅਨਿਲ ਭਾਰਗਵ। ਹਾਂਜੀ, 1 ਅਕਤੂਬਰ, ਸਤਿ ਸ਼੍ਰੀ ਅਕਾਲ ਜੀ, 1970। ਹਾਂਜੀ ਅਨਿਲ ਜੀ, 1 ਅਕਤੂਬਰ 1970 ਜਨਮ ਤਰੀਕ ਹੈ, ਟਾਈਮ ਦੱਸ ਦਿਓ। ਹਾਂਜੀ, ਕਿੰਨੇ ਵਜੇ ਜਨਮ ਹੋਇਆ? 6:15। ਓਕੇ ਜੀ, ਸੁਣੋ ਜੀ, ਤੁਸੀਂ ਕੀ ਕਹਿੰਦੇ ਨੇ ਤੁਹਾਡੇ ਸਿਤਾਰੇ? ਤਕਰੀਬਨ ਸੈਟਿੰਗ ਦਸ਼ਾ ਖਰਾਬ ਚੱਲ ਰਹੀ ਹੈ, ਬਿਨਾਂ ਕਾਰਨ ਤੋਂ ਦੁਖੀ ਨਾਲ। ਕਾਰਨ ਤਾਂ ਚਲੋ ਪਰਮਾਤਮਾ ਨੇ ਬਣਾਉਣਾ ਹੈ ਕਿ ਕੀ ਕਾਰਨ ਬਣਿਆ ਹੈ। ਸੂਰਜ ਚੰਦਰਮਾ ਦੀ ਜੁੱਤੀ ਜਦੋਂ ਟੇਵੇ ਵਿੱਚ ਹੁੰਦੀ ਹੈ ਤਾਂ ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਇਨਸਾਨ ਨੂੰ। ਸੂਰਜ ਜੋ ਕਿ ਆਤਮਾ ਹੈ, ਰੋਸ਼ਨੀ ਹੈ, ਚੰਦਰਮਾ ਦੀ ਸਥਿਤੀ ਯਾਨੀ ਕਿ ਆਪਣੇ ਮਨ ਦਾ ਤਾਂ ਸਮਝੋ ਕੁਛ ਵੀ ਨਹੀਂ ਰਿਹਾ। ਸੂਰਜ ਦੇ ਸਾਹਮਣੇ ਕੋਈ ਗ੍ਰਹਿ ਦਿਖਦੇ ਹੀ ਨਹੀਂ ਆ, ਇਹ ਚਰਚਾ ਆਪਾਂ ਕਰਦੇ ਹੀ ਰਹਿੰਦੇ ਹਾਂ। ਖੁਸ਼ੀਆਂ ਤੁਹਾਨੂੰ ਵੈਸੇ ਵੀ ਰਾਸ ਨਹੀਂ ਆਉਂਦੀਆਂ, ਥੋੜ੍ਹੇ ਜਿਹੇ ਉਪਾਅ ਕਰਨ ਨਾਲ ਤੁਹਾਡਾ ਕੰਮ ਕਾਰ ਵੀ ਸਹੀ ਹੋ ਜਾਵੇਗਾ ਅਤੇ ਮਾਨਸਿਕ ਟੈਨਸ਼ਨਾਂ ਪਰੇਸ਼ਾਨੀਆਂ ਵੀ ਦੂਰ ਹੋ ਜਾਣਗੀਆਂ। ਇੱਕ ਚਾਂਦੀ ਦਾ ਚੌਰਸ ਟੁਕੜਾ ਲੈ ਕੇ ਸੈਂਟਰ 'ਚ ਮੋਰੀ ਕਢਵਾ ਕੇ
ਕੇ ਚਿੱਟੇ ਧਾਗੇ ਵਿੱਚ ਆਪਣੇ ਕੋਲ ਰੱਖੋ। 12 ਕੱਚੇ ਕੋਲੇ ਲੈ ਕੇ ਜਲ ਪ੍ਰਵਾਹ ਕਰ ਦੇਵੋ। ਰਾਹੂ ਦੀ ਸਥਿਤੀ ਹੋਣ ਕਰਕੇ ਜਿਸ ਵੀ ਕੰਮ ਨੂੰ ਤੁਸੀਂ ਹੱਥ ਪਾਉਂਦੇ ਹੋ ਤੁਹਾਨੂੰ ਨੈਗੇਟਿਵਿਟੀ ਹੀ ਆਉਂਦੀ ਹੈ, ਯਾਨੀ ਕਿ ਲੱਗਦਾ ਹੈ ਕਿ ਕੁਛ ਵੀ ਪੋਜ਼ਿਟਿਵ ਨਹੀਂ ਹੋ ਰਿਹਾ। ਇੱਕ ਤੁਸੀਂ ਦੁੱਧ ਮਲ ਕੇ ਨਹਾ ਸਕਦੇ ਹੋ ਤਾਂ ਬਹੁਤ ਵਧੀਆ, ਨਹੀਂ ਤਾਂ ਤੁਸੀਂ ਦੁੱਧ ਦਾ ਟਿੱਕਾ ਜ਼ਰੂਰ ਲਾਓ ਦਿਨ ਦੇ ਟਾਈਮ 'ਤੇ। 800 ਗ੍ਰਾਮ ਚਨੇ ਦੀ ਦਾਲ, ਛੋਲਿਆਂ ਦੀ ਦਾਲ ਲੈ ਕੇ 8 ਵੀਰਵਾਰ ਧਾਰਮਿਕ ਸਥਾਨ 'ਤੇ ਜ਼ਰੂਰ ਰੱਖੋ। ਘਰ ਵਿੱਚ ਅਗਰ ਤੁਹਾਡੇ ਵੈਸੇ ਪਈਆਂ ਹੀ ਨੇ, 3 ਘੜੀਆਂ ਖਰਾਬ ਜਾਂ ਰੁਕੀਆਂ ਹੋਈਆਂ ਨੇ ਤਾਂ ਉਹਨਾਂ ਨੂੰ ਜ਼ਰੂਰ ਚਲਾ ਲਵੋ, ਨਹੀਂ ਤਾਂ ਮਸਲਸ ਪ੍ਰੋਬਲਮ, ਕਾਲਾਪਨ, ਤੇਜ਼ੀ, ਲੱਤ 'ਚ ਦਰਦਾਂ, ਲੱਤ 'ਤੇ ਸੱਟ ਚੋਟ ਲੱਗਣਾ ਪਹਿਲਾਂ ਵੀ ਹੋ ਚੁੱਕਾ ਹੋਵੇਗਾ ਜਾਂ ਫਿਰ ਜ਼ਰੂਰ ਹੋ ਜਾਵੇਗਾ। ਇਸ ਦੇ ਲਈ ਤੁਹਾਡੇ ਘਰ ਅਗਰ ਖਰਾਬ ਲੜੀਆਂ, ਖਰਾਬ ਇਲੈਕਟ੍ਰੋਨਿਕ ਸਮਾਨ ਪਿਆ ਹੈ ਤਾਂ ਉਸਨੂੰ ਜ਼ਰੂਰ ਚੱਕ ਦੇਵੋ ਤੁਸੀਂ। ਸਿਤਾਰੇ ਸਹੀ ਹੋ ਜਾਣਗੇ, ਸਹੀ ਫਲ ਦੇਣਗੇ ਤੁਹਾਨੂੰ। ਤੇ ਅਗਲੇ ਕਾਲਰ ਜੁੜੇ ਨੇ ਜੀ। ਹਾਂਜੀ ਸੰਦੀਪ ਜੀ, ਡੇਟ ਆਫ ਬਰਥ 5 ਜਨਵਰੀ, 25 ਜਨਵਰੀ 2001। ਹਾਂਜੀ ਟਾਈਮ, ਹਾਂਜੀ ਕਿੰਨੇ ਵਜੇ? ਹਾਂਜੀ ਰਾਤ ਨੂੰ 9 ਵਜੇ ਜਨਮ ਹੋਇਆ ਤੁਹਾਡਾ। ਸੁਣੋ ਬੱਚੇ, ਤੁਹਾਡੇ ਕੀ ਕਹਿੰਦੇ ਨੇ ਸਿਤਾਰੇ? ਅੱਜ ਕੱਲ੍ਹ ਤੁਹਾਡੀ ਜ਼ੁਬਾਨ ਵੀ ਖਰਾਬ, ਯਾਨੀ ਕਿ ਵੱਡਿਆਂ ਦਾ ਸਤਿਕਾਰ ਕਰਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਰਾਹੂ ਸਹੀ ਸਥਿਤੀ ਵਿੱਚ ਨਹੀਂ ਹੈ, ਇਸ ਕਰਕੇ ਅਗਰ ਤੁਸੀਂ ਸਤਿਕਾਰ ਆਪਣੇ ਮਾਤਾ ਪਿਤਾ ਦਾ ਨਹੀਂ ਕਰੋਗੇ ਤਾਂ ਸਿਤਾਰੇ ਹੋਰ ਵੀ ਖਰਾਬ ਹੋ ਜਾਣਗੇ। ਪੜ੍ਹਾਈ ਦਾ ਤੁਹਾਡਾ ਮਾਲਕ ਸੂਰਜ ਹੈ, ਬੁੱਧ ਨਾਲ ਹੈ, ਇੰਟੈਲੀਜੈਂਟ ਹੋ ਤੁਸੀਂ, ਪਰ ਚੰਦਰਮਾ ਨਾਲ ਹੋਣ ਕਰਕੇ ਮਨ ਡਾਵਾਂਡੋਲ ਸਥਿਤੀ ਵਿੱਚ ਜ਼ਰੂਰ ਹੋ ਜਾਂਦਾ ਹੈ ਤੁਹਾਡਾ। ਰਾਤ ਨੂੰ ਦੁੱਧ ਬਿਲਕੁਲ ਵੀ ਨਾ ਪੀਓ ਅਤੇ ਦੁੱਧ ਦਾ ਪਾਣੀ ਦਾ ਦਾਨ ਕਰਨਾ ਵੀ ਤੁਹਾਡੇ ਲਈ ਫਾਇਦੇਮੰਦ ਨਹੀਂ ਹੈ। ਇੱਕ ਉਪਾਅ ਬੱਚੇ ਤੁਸੀਂ ਜ਼ਰੂਰ ਕਰਨਾ ਹੈ, ਮੂਲੀਆਂ ਲੈ ਕੇ ਕਦੇ ਕਦੇ ਧਾਰਮਿਕ ਸਥਾਨ 'ਤੇ ਦੇਣੀਆਂ ਨੇ। ਗਲ ਵਿੱਚ ਪੀਲਾ ਧਾਗਾ ਜਾਂ ਤੁਸੀਂ ਕੇਸਰ ਦਾ ਤਿਲਕ ਰੋਜ਼ ਲਗਾਓ। 5 ਕੇਲੇ ਜਾਂ 3 ਕੇਲੇ 43 ਦਿਨ ਮੰਦਰ ਰੱਖ ਦੇਵੋ। ਅਗਰ ਪੜ੍ਹਾਈ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਡੈਫੀਨੇਟਲੀ ਠੀਕ ਹੋ ਜਾਵੇਗੀ, ਤੁਹਾਨੂੰ ਪੋਜ਼ਿਟਿਵ ਰਿਜ਼ਲਟ ਵੀ ਮਿਲੇਗਾ। ਅਤੇ ਇੱਕ ਉਪਾਅ ਤੁਸੀਂ ਹੋਰ ਕਰ ਸਕਦੇ ਹੋ, ਜਦੋਂ ਲੀਚੀਆਂ ਮਾਰਕੀਟ ਵਿੱਚ ਆ ਜਾਣ ਤਾਂ ਤੁਸੀਂ 43 ਦਿਨ 3 ਲੀਚੀਆਂ ਲੈ ਕੇ ਧਾਰਮਿਕ ਸਥਾਨ 'ਤੇ ਜ਼ਰੂਰ ਰੱਖੋ। ਸਿਤਾਰੇ ਤਾਂ ਆਪਣੇ ਦੁਸ਼ਮਣ ਹੈ ਨਹੀਂ ਆ, ਇਹਨਾਂ ਤੋਂ ਚੰਗਾ ਕੰਮ ਲੈਣਾ ਅਤੇ ਚੰਗੇ ਵਕਤ 'ਤੇ ਸਹੀ ਡਿਸੀਜ਼ਨ ਲੈਣਾ ਹੀ ਇਹ ਸਿਤਾਰਿਆਂ ਦੀ ਸਥਿਤੀ ਦੀ ਗੱਲ ਹੁੰਦੀ ਹੈ। ਵੈਸੇ ਤੁਹਾਡੇ ਸਿਤਾਰੇ ਚੰਗੇ ਨੇ, ਬਹੁਤ ਵਧੀਆ ਨੇ, ਤੁਹਾਨੂੰ ਬੱਚੇ ਚੰਗਾ ਫਲ ਜ਼ਰੂਰ ਮਿਲ ਜਾਵੇਗਾ। ਅੱਜ ਮਕਰ ਸੰਕ੍ਰਾਂਤੀ ਦਾ ਦਿਨ ਹੈ ਅਤੇ ਅੱਜ ਦੇ ਦਿਨ ਧਾਰਮਿਕ ਸਥਾਨ 'ਤੇ ਇਸ਼ਨਾਨ ਕਰਨਾ ਬੜਾ ਸ਼ੁਭ ਮੰਨਿਆ ਜਾਂਦਾ ਹੈ। ਪਵਿੱਤਰ ਨਦੀਆਂ 'ਤੇ, ਤੀਰਥ ਸਥਾਨ 'ਤੇ ਜਾਂ ਪਵਿੱਤਰ ਸਰੋਵਰ 'ਤੇ ਇਸ਼ਨਾਨ ਕਰਨਾ ਬਹੁਤ ਸ਼ੁਭ ਹੈ। ਕੋਸ਼ਿਸ਼ ਕਰੋ, ਤਕਰੀਬਨ ਸੂਰਜ ਨੇ ਚੇਂਜ ਹੋਣਾ ਹੈ ਜੀ 1:45 'ਤੇ, ਯਾਨੀ ਮਕਰ ਸੰਕ੍ਰਾਂਤੀ ਸ਼ੁਰੂ ਅੱਜ ਹੋ ਜਾਏਗੀ ਦੁਪਹਿਰ ਤੋਂ ਬਾਅਦ। ਉਸ ਤੋਂ ਪਹਿਲਾਂ ਵੀ ਤੁਸੀਂ ਇਸ਼ਨਾਨ ਕਰ ਸਕਦੇ ਹੋ। ਅਗਰ ਤੁਸੀਂ 2:45 ਤੋਂ ਬਾਅਦ ਹੀ ਦਾਨ ਪੁੰਨ ਜਾਂ ਇਸ਼ਨਾਨ ਕਰਦੇ ਹੋ ਤਾਂ ਤੁਸੀਂ ਇਸ ਦਾ ਬਹੁਤ ਸ਼ੁਭ ਫਲ ਪ੍ਰਾਪਤ ਕਰ ਸਕਦੇ ਹੋ। ਹੁਣ ਲੈਂਦੇ ਹਾਂ ਜੀ ਆਪਾਂ ਟਿਪ ਆਫ ਦਾ ਵੀਕ। ਘਰ ਦੇ ਦਰਵਾਜ਼ੇ ਜੋ ਆਪਾਂ ਮੇਨ ਹੁੰਦੇ ਆ ਹਰ ਐਂਟਰੀ 'ਤੇ, ਭਾਵੇਂ ਉਹ ਅੰਦਰ ਦੇ ਦਰਵਾਜ਼ੇ ਹੋਣ, ਭਾਵੇਂ ਬਾਹਰ ਮੇਨ ਗੇਟ ਦਾ ਦਰਵਾਜ਼ਾ ਹੋਵੇ, ਉਸ ਨੂੰ ਹਮੇਸ਼ਾ ਰੈਲਾ ਹੀ ਰੱਖੋ। ਅਗਰ ਉੱਥੇ ਜੰਗਾਲ ਲੱਗਿਆ ਹੈ ਜਾਂ ਅੜਕ ਕੇ ਬੰਦ ਹੁੰਦੇ ਨੇ ਜਾਂ ਕਬਜ਼ਿਆਂ ਦੀ ਤਿੱਖੀ ਆਵਾਜ਼ ਆਉਂਦੀ ਹੈ, ਇਸ ਨਾਲ ਘਰ ਵਿੱਚ ਸ਼ੋਰ ਪੈਦਾ ਹੁੰਦਾ ਹੈ ਅਤੇ ਉਹ ਨੈਗੇਟਿਵਿਟੀ ਅਤੇ ਪਰਿਵਾਰ ਦੀ ਸਿਹਤ 'ਤੇ ਬੁਰਾ ਅਸਰ ਪੈਂਦਾ ਹੈ। ਕੀ ਹੁੰਦਾ ਹੈ ਜੀ, ਇਸ ਦੇ ਨਾਲ ਬਿਮਾਰੀਆਂ ਘੇਰ ਲੈਂਦੀਆਂ ਨੇ, ਘਰ ਦਾ ਮਾਹੌਲ ਬਹੁਤ ਹੀ ਖਰਾਬ ਹੋਣ ਲੱਗ ਜਾਂਦਾ ਹੈ। ਲੜਾਈ ਝਗੜੇ ਬਿਨਾਂ ਮਤਲਬ ਤੋਂ, ਜਿਵੇਂ ਇੱਕ ਦੂਜੇ ਦੀ ਗੱਲ ਨਾ ਸੁਣਨਾ। ਕੋਸ਼ਿਸ਼ ਕਰੋ ਕਿ ਇੱਦਾਂ ਦੀਆਂ ਆਵਾਜ਼ਾਂ ਦਰਵਾਜ਼ਾ ਖੋਲ੍ਹਣ ਜਾਂ ਬੰਦ ਕਰਨ ਸਮੇਂ ਬਿਲਕੁਲ ਵੀ ਨਾ ਆਉਣ, ਇੱਕ ਬਹੁਤ ਵੱਡਾ ਵਾਸਤੂ ਦੋਸ਼ ਹੈ। ਤੁਸੀਂ ਹਮੇਸ਼ਾ ਕਦੇ ਕਦੇ ਇਹਨਾਂ ਨੂੰ ਚੈੱਕ ਕਰਦੇ ਰਿਹਾ ਕਰੋ। ਕੋਸ਼ਿਸ਼ ਕਰੋ ਕਦੇ ਕਦੇ ਇਸ ਵਿੱਚ ਤੇਲ ਵਗੈਰਾ ਜਾਂ ਤੁਸੀਂ ਲਗਾ ਸਕਦੇ ਹੋ, ਗਲੀਸ ਲਗਾ ਸਕਦੇ ਹੋ। ਕੀ ਕਰਨਾ ਜੀ, ਥੋੜ੍ਹੀ ਥੋੜ੍ਹੀ ਦੇਰ ਬਾਅਦ ਜਦੋਂ ਸ਼ੁੱਕਰਵਾਰ ਜਾਂ ਸ਼ਨੀਵਾਰ ਹੋਵੇ, ਕਿਉਂਕਿ ਸ਼ੁੱਕਰ ਸ਼ਨੀਵਾਰ ਦਿਨ ਲੋਹੇ ਨੂੰ ਤੇਲ ਲਗਾਉਣਾ ਸ਼ੁੱਭ ਮੰਨਿਆ ਜਾਂਦਾ ਹੈ, ਹਰ ਰੋਜ਼ ਤਾਂ ਨਹੀਂ। ਇਹ ਸੀ ਜੀ ਅੱਜ ਦਾ ਟਿਪ ਆਫ ਦਾ ਵੀਕ। ਇਹ ਛੋਟੇ ਛੋਟੇ ਉਪਾਅ ਕਰਕੇ ਤੁਸੀਂ ਆਪਣੀ ਗ੍ਰਹਿਸਥੀ ਨੂੰ, ਆਪਣੇ ਘਰ ਦੇ ਮਾਹੌਲ ਨੂੰ ਬਹੁਤ ਹੀ ਵਧੀਆ ਸਹੀ ਕਰ ਸਕਦੇ ਹੋ। ਫਿਰ ਮਿਲਾਂਗੇ ਜੀ ਕੱਲ੍ਹ ਦੇ ਪ੍ਰੋਗਰਾਮ ਵਿੱਚ। ਸਿਤਾਰੇ ਕੀ ਕਹਿੰਦੇ ਨੇ, ਹੁਣ ਦੋ ਇਜਾਜ਼ਤ, ਨਮਸਕਾਰ।